तरसीम जी के नाल तुहाडी अच्छी दोस्ती असीं जानदे ही हाँ, उन्होंने उठ के तुहानूं गलबकरी च लिया एंड उन्होंने खुद कहा कि इस फिल्म के ट्रांसफॉर्मेशन देख के इस फिल्म में देख के उन्होंने बहुत वधिया लग्या। लेकिन मैं जानना चाहवांगी कि जदों एज एन ऑडियंस तुसीं बह के फिल्म देखी, एक एक शॉट एक एक सीन चल रहा सी, माइंड च की आ रहा सी? सिनेमे की आप गल करते हैं, उस सिनेमे की वाइब ही अलग होंगी है। तुसीं सारे बैठे सी, जिन्ने जिन्ने ने जदों जदों ताड़ियां मारियां ना, वह ताड़ियां का कोई मोल ही है नहीं, वह नहीं खरीदियां जा सकदियां। कहना चाहूँगा भी प्रैगनेंट होंगी है कोई लेडी, उन्हें अपने बच्चे 9 महीने सामभ के रखना होंदा, सो दैट सही सलामत वो इस दुनिया च आ सके। अजे साडा बच्चा समझ लो ये दुनिया ते आया ते उन्हें लग ज़्यादा टाइम गया, 4 साल लग गए, सानू ऐसी भी सही सलामत आ जाए। सो फाइनली अज सिनेमा घर फिर तो ओपन हो चुके हैं और जी पहली फिल्म लगी है तुनका तुनका, यदा क्रेज़ पहले तो ही बहुत ज़्यादा से असं जानते ही हाँ, इंटरव्यूज़ के जरिए भी तुम्हें बहुत सारा प्यार दिता। सो अज टीम मेरे नाल है हरदीप जी, कंग्रेचुलेशन, गैरी जी कंग्रेचुलेशन एंड कंग्रेचुलेशन टू यू। फिर तुहाडे कोलों शुरुआत करदे हां, तुसीं अज भी सोहणे लग रहे हो, फिल्म च भी बहुत चंगे लग रहे हो एंड इंडस्ट्री के लिए एक सरप्राइज़ है तुहानूं लैके, क्योंकि तुसीं पहले तो कम तो कर ही रहे हो लेकिन इस फिल्म के फुल फ्लैश तुहाडा रोल सी। सो अपने आप नूं स्क्रीन पर देख के हरदीप जी के नाल इस कॉन्सेप्ट दे विच की माइंड दे विच थॉट की आ रहा सी? बहुत खुशी हो रही है जी, क्योंकि इसी फर्स्ट टाइम फिल्म देखी होने इस टाइम के उत्ते अपनी, तो एज एन आर्टिस्ट इस चीज़ दे अपने आप दे विच बहुत खुशी होंदी है, एज एन आर्टिस्ट बहुत खुशी होंदी है। तो जे इस काम नूं सराहाया जाए, जो ऑडियंस जेन्युइनली इस काम नूं पसंद करती है, तो वह साडे लई सब तो वड्डा मुकाम होंदा जो असीं हासिल कर पाउने आ। तो बस यही उम्मीद है कि ऑडियंस नूं पसंद आवे जो काम किया है, तो उस हिसाब नाल ही असीं अगे काम करते रहांगे। फिर फिल्म दे विच तुहाडा करैक्टर बहुत प्यारा है, इदा इदा दे करैक्टर दे नाल बहुत सारियां कुड़ियां जिहड़ियां रिलेट करनगियां, कईआं दे फियांसे कईआं दे बॉयफ्रेंड्स अजिहे काम करदे ने कि आपां कनैक्ट नहीं कर पाते, है ना, मिल नहीं पाते और अजिही सिचुएशन आ जाती है। लेकिन एज एन ऑडियंस देखना उत्थे बह के खुद नूं एक कुड़ी होने के नाते, सो की फील आ रहा सीगा उस करैक्टर नूं देख के, और जदों तुसीं कर भी रहे सी ओ रोल, सो हाउ इज़ दैट फील, किहड़े सीन नूं देख के तुसीं इमोशनल होए हो? जो सीन नू देख के मैं इमोशनल हुई हूँ तो सरदा ही सीन सी, जो ट्रांसफॉर्मेशन वाला सीन सी। लेकिन जो मेरे कैरेक्टर दे विच जिद्दां तुसीं कहा कि बहुत कुड़ियां दे नाल अक्सर जिंदगी दे विच, यही इस फिल्म की खूबसूरती है कि लव स्टोरी नू बहुत एक रियलिस्टिक मोड दिता गया है। क्योंकि हर लव स्टोरी का एक कंप्लीट होना या मैरिज दे विच कन्वर्ट होना जरूरी नहीं हुंदा, दिलां दे विच एक प्यार ते एक रिस्पैक्ट हमेशा रहिंदी है। बहुत सारे अपने यंगस्टर्स भी अजकल इहो जिहे हुंदे ने जिन्हां दी जो इस चीज़ नाल कनैक्ट कर सकते हैं, तो उस चीज़ की मैनूं खुशी है कि इहनूं उस हिसाब नाल बहुत रियलिस्टिक रखा गया। ओके, ऑल द वेरी बेस्ट, तुसी आने वाले टाइम के भी मैं पता है कि तुसी बहुत अच्छे अच्छे एन धाकड़ वाले रोल कर रहे हो, ऑडियंस तुहानू देखने वाली है, सो ऑल द बेस्ट। सो हरदीप जी, ये फिल्म नू सारिया ने देखा, तरसीम जी के नाल तुहाडी अच्छी दोस्ती असीं जानते ही हाँ, उन्होंने उठ के तुहानू गलबकरी च लिया एंड उन्होंने खुद कहा कि इस फिल्म के ट्रांसफॉर्मेशन देख के इस फिल्म में देख के उन्होंने बहुत वधिया लग्या। लेकिन मैं जानना चाहवांगी कि जदों एज एन ऑडियंस तुसी बह के फिल्म देखी, एक एक शॉट एक एक सीन चल रहे सी, माइंड च की आ रहा सी ओ टाइम? असल च फर्क बहुत हुंदा, जदों असीं प्रीव्यू तो बहुत वारी देख चुके सी, है ना, थिएटर दे विच भी, उत्थे स्टूडियो दे विच भी देख चुके सी, पर जिहड़ी आ वाइब हुंदी है ना, जिहदी आपां गल करदे हां, जिहड़ा सिनेमे दी आपां गल करदे हां, उह सिनेमे दी वाइब ही अलग हुंदी है। तुसीं सारे बैठे सी, जिन्ने जिन्ने ने जदों जदों ताड़ियां मारियां ना, उह ताड़ियां दा कोई मोल ही है नहीं, उह नहीं खरीदियां जा सकदियां, तो वो साढ़े दिलों तक पहुँचियाँ, सानू इन्ना इन्नी खुशी भी आ, सैटिस्फैक्शन भी आ, भी हूँ असं अगे इदा के काम कर सकते हैं, राइट, तो ताड़ियाँ साढ़े लिए बहुत मैटर करते हैं। सो जो अपना पहले असं मिले से इंटरव्यू के दौरान, तुम्हें क्या मैं नर्वस हाँ समहाओ ना, सो मैं सिनेमा हॉल से बह के दस सकता है कि मैं हूँ की फील कर रहा हूँ, तो फिल्म देख ली मकबूल हो गई है, सो नाओ वॉट? नहीं, खुशी है जी, सच्ची बहुत खुशी आ, तो सैटिस्फैक्शन आ, 3-4 साल बाद इदां दी सैटिस्फैक्शन मिली हो, क्योंकि बहुत टाइम हो गया सानू, 2017 तो असीं लगे हुए हाँ, जिवें उह नहीं हुंदा, मैं कहना चाहूँगा भी प्रैगनेंट हुंदी है कोई लेडी, उहने अपने बच्चे 9 महीने सामभ के रखना हुंदा, सो दैट सही सलामत वो इस दुनिया च आ सके। अजे साडा बच्चा समझ लो ये दुनिया ते आया, तो उन्हें लग ज़्यादा टाइम गया, 4 साल लग गए, सानू ऐसी भी सही सलामत आ जाए, तो सारा कुछ बहुत वधिया, हरे बहुत खुशी है। जिदा कि बहुत टाइम तो बाद फिल्म लगी है, बिल्कुल डिफरेंट कॉन्सैप्ट है, तुहाडा पोस्टर दैन तुहाडा ट्रेलर है ना, हर एक चीज़ ने कितना कितने सरप्राइज क्रिएट किया हुआ कि जाके वेखना है, बट तुहानू नहीं लगता कि इंडस्ट्री जिन्नी होनी चाहिए सी उन्नी नहीं आई? नहीं, ऐसा सच कोई गल नहीं हैगी, देखो कुछ लोग है ही नहीं इत्थे, तो कुछ लोगों को असी बुलाया भी सी, कुछ लोग आए भी ने,
ਅਤੇ ਮੈਂ ਕਦੇ ਜ਼ਿਆਦਾ ਨੈਗੇਟਿਵ ਸੋਚਦਾ ਨਹੀਂ ਹੈਗਾ ਵੀ ਕਿਹੜਾ ਨਹੀਂ ਆਇਆ, ਉਹਦੇ ਬਾਰੇ ਘੱਟ ਸੋਚਦਾ। ਜਿਹੜੇ ਆਏ ਨੇ ਉਹ ਸਾਡੇ ਲਈ ਬਹੁਤ ਜ਼ਰੂਰੀ ਨੇ, ਬਹੁਤ ਮਾਣ ਮੱਤੇ ਆ ਜਿਹੜੇ ਪਹੁੰਚੇ ਆ। ਐਜ਼ ਯੂਜੂਅਲ ਤੁਹਾਡੇ ਗਾਣੇ ਹੋ ਗਏ, ਤੁਹਾਡੀ ਫਿਲਮ ਹੋ ਗਈ, ਫਿਲਮ ਦੇ ਵਿੱਚ ਗਾਣੇ ਹੋ ਗਏ, ਤੁਸੀਂ ਖੁਦ ਹੋ ਗਏ, ਤੁਹਾਡੀ ਪਰਸਨੈਲਿਟੀ ਬਹੁਤ ਜ਼ਿਆਦਾ ਮੋਟੀਵੇਸ਼ਨਲ, ਬਹੁਤ ਜ਼ਿਆਦਾ ਪੋਜ਼ਿਟਿਵ ਹੈ। ਸੋ ਐਕਸਪੈਕਟੇਸ਼ਨਸ ਹੁਣ ਹਾਈ ਹੋ ਚੁੱਕੀਆਂ ਨੇ ਤੁਹਾਡੇ ਕੋਲੋਂ। ਸੋ ਇਸੇ ਤਰ੍ਹਾਂ ਤੁਸੀਂ ਵਧੀਆ ਵਧੀਆ ਕੋਨਸੈਪਟਸ ਪੰਜਾਬੀ ਸਿਨੇਮਾ ਨੂੰ ਦਿਓ, ਸੋ ਦੈਟ ਸਾਡਾ ਕੰਟੈਂਟ, ਸਾਡਾ ਇੰਡਸਟਰੀ ਹੋਰ ਰਿਚ ਹੋ ਪਾਏ। ਸੋ ਆਲ ਦ ਵੈਰੀ ਬੈਸਟ ਐਂਡ ਕੰਗਰੈਚੁਲੇਸ਼ਨਸ ਵਾਂਸ ਅਗੇਨ। ਥੈਂਕ ਯੂ ਸੋ ਮਚ। ਸੋ ਸਰ, ਕਮ ਟੂ ਯੂ ਪਲੀਜ਼। ਫਿਲਮ ਤੁਹਾਡੀ ਪਹਿਲੀ ਸੀ, ਗਾਣੇ ਇਸ ਤੋਂ ਪਹਿਲਾਂ ਤੁਸੀਂ ਇਹਨਾਂ ਦੇ ਨਾਲ ਕੀਤੇ ਹੈ, ਗਾਣੇ ਨੂੰ ਹੀ 6 ਮਹੀਨੇ ਲਾ ਤੇ ਸੀ ਫਿਲਮ ਨੂੰ ਇੱਕ ਲੰਬਾ ਅਰਸਾ, ਲੇਕਿਨ ਅੱਜ ਜਦੋਂ ਬਹਿ ਕੇ ਰਿਜ਼ਲਟ ਵੇਖਿਆ। ਦੇਖੋ ਮੈਂ ਉਹੀ ਜਿਵੇਂ ਇਹਨਾਂ ਨੇ ਦੱਸਿਆ ਵੀ ਮੂਵੀ ਬਹੁਤ ਵਾਰ ਦੇਖ ਚੁੱਕੇ ਹਾਂ, ਪਰ ਅੱਜ ਜਦੋਂ ਇੰਨੇ ਜਿਹੜੀ ਇੰਡਸਟਰੀ ਦੇ ਜਿਹੜੇ ਬੰਦੇ ਨੇ, ਮਤਲਬ ਸੀਨੀਅਰ ਬੰਦੇ ਨੇ, ਉਹਨਾਂ ਨਾਲ ਜਦੋਂ ਬੈਠ ਕੇ ਦੇਖੀ ਮੂਵੀ ਅਤੇ ਉਹਨਾਂ ਦਾ ਰਿਸਪੋਂਸ ਦੇਖਿਆ, ਅਤੇ ਮਤਲਬ ਵੀ ਆਵਾਜ਼ ਨਹੀਂ ਨਿਕਲੀ ਹੈਗੀ, ਮਤਲਬ ਇਮੋਸ਼ਨਲ ਹੋ ਗਏ ਸੀਗੇ ਦੇਖ ਕੇ ਨਾ, ਅਤੇ ਮਤਲਬ ਮੈਨੂੰ ਅਜੇ ਵੀ ਨਹੀਂ ਕੋਈ ਗੱਲ ਆ ਰਹੀ ਹੈ। ਜਦੋਂ ਤੁਸੀਂ ਫਿਲਮ ਬਣਾ ਰਹੇ ਸੀ, ਤੁਸੀਂ ਪਹਿਲੇ ਤੋਂ ਹੀ ਵੈਲ ਪਲੈਨਡ ਸੀਗੇ ਕਿ ਇੰਨੇ ਸੀਨ ਅੱਜ ਅਸੀਂ ਕਰਨੇ ਆ, ਇਹਨੂੰ ਇਸ ਤਰ੍ਹਾਂ ਪਲਾਨ ਕਰਨਾ, ਇਹਨੂੰ ਇਸ ਤਰ੍ਹਾਂ ਪਲਾਨ ਕਰਨਾ, ਰਾਈਟ? ਉਦੋਂ ਤਾਂ ਪਤਾ ਨਹੀਂ ਲੱਗਦਾ ਫਲੋ ਫਲੋ ਦੇ ਵਿੱਚ, ਬਟ ਤੁਸੀਂ ਕਿਹਾ ਸੀਗਾ ਕਿ ਸੋਹੀ ਸਾਹਿਬ ਵਾਲਾ ਸੀ ਬਹੁਤ ਇਮੋਸ਼ਨਲ ਕਰ ਗਿਆ ਸੀ, ਕਿਉਂਕਿ ਉਹਨਾਂ ਨੂੰ ਗਲਿਸਰਨ ਦੀ ਲੋੜ ਹੀ ਨਹੀਂ ਪਈ ਸੀ। ਅੱਜ ਜਦੋਂ ਤੁਸੀਂ ਪੂਰੀ ਫਿਲਮ ਬਹਿ ਕੇ ਦੇਖੀ ਹੈ, ਸੋ ਕਿਹੜੇ ਸੀਨ ਨੂੰ ਦੇਖ ਕੇ ਇੱਦਾਂ ਲੱਗਿਆ ਕਿ ਅੱਛਾ ਇਹ ਅਸੀਂ ਸ਼ੂਟ ਕੀਤਾ ਹੈ? ਉਹੀ ਆ, ਮੈਂ ਪਹਿਲਾਂ ਵੀ ਇਹੀ ਕਹਿੰਦਾ ਸੀ ਵੀ ਜਿਹੜਾ ਟਰਾਂਸਫੋਰਮੇਸ਼ਨ ਵਾਲਾ ਪਾਰਟ ਆ, ਜਦੋਂ ਬਾਪ ਆਪਣੇ ਪੁੱਤ ਨੂੰ ਵੀ ਜਿਹੜੀ ਉਹਦੀ ਲੁੱਕ, ਜਦੋਂ ਉਹਨੂੰ ਪਹਿਲੀ ਵਾਰ ਦੇਖਦਾ ਨਾ ਝਟਕਾ ਲੱਗਦਾ, ਅਤੇ ਉਹਨੂੰ ਜਦੋਂ ਗਲੇ ਲੱਗ ਕੇ ਰੋਂਦੀ ਆ ਨਾ, ਉਹ ਸਭ ਤੋਂ ਵੱਧ ਇਮੋਸ਼ਨਲ ਹੈ। ਅਤੇ ਇੱਕ ਉਦੋਂ ਜਦੋਂ ਦੁਬਾਰਾ ਇਹ ਦੁਬਾਰਾ ਮਤਲਬ ਕਮਬੈਕ ਕਰਦੇ ਆ, ਇੱਕ ਉਹ ਇਮੋਸ਼ਨਲ ਮਤਲਬ ਜਿਹੜੇ ਗੂਸ ਬੰਪ ਜਿਹੜੇ ਦਿੰਦਾ। ਐਂਡ ਮੈਂ ਸਭ ਤੋਂ ਜ਼ਿਆਦਾ ਇੰਜੋਏ ਕੀਤਾ ਵੈਸੇ ਤਾਂ ਪੂਰੀ ਫਿਲਮ ਨੂੰ, ਲੇਕਿਨ ਜਦੋਂ ਸਾਈਕਲਿੰਗ ਕਰਦੇ ਕਰਦੇ ਇਹ ਰੁਕ ਜਾਂਦੇ ਆ ਐਂਡ ਉਸ ਤੋਂ ਬਾਅਦ ਮੁੜ ਤੋਂ ਇੱਕ ਸਟਾਰਟ ਲੈਂਦੇ ਆ। ਸੋ ਓਵਰਆਲ ਜੇਕਰ ਗੱਲ ਕੀਤੀ ਜਾਵੇ, ਫਿਲਮ ਇਜ਼ ਵੈਰੀ ਮੋਟੀਵੇਸ਼ਨਲ ਇਹਨਾਂ ਦੇ ਗੀਤਾਂ ਵਾਂਗੂ, ਫਿਲਮ ਦਾ ਮਿਊਜ਼ਿਕ ਇਜ਼ ਵੈਰੀ ਮੋਟੀਵੇਸ਼ਨਲ ਟੂ, ਐਂਡ ਫਿਲਮ ਬਹੁਤ ਪੋਜ਼ੀਟਿਵ ਕਰਦੀ ਹੈ। ਸੋ ਮੈਨੂੰ ਲੱਗਦਾ ਕਿ ਲੋਕਡਾਊਨ ਤੋਂ ਬਾਅਦ ਬਹੁਤ ਪਰਫੈਕਟ ਫਿਲਮ ਹੈ ਸਿਨੇਮਾ ਘਰਾਂ ਦੇ ਵਿੱਚ ਵੇਖਣ ਦੇ ਲਈ। ਸੋ ਜ਼ਰੂਰ ਦੇਖੋ, ਬਹੁਤ ਸੋਹਣੀ ਫਿਲਮ ਹੈ ਐਂਡ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਥੈਂਕ ਯੂ ਸੋ ਮਚ, ਕੰਗਰੈਚੁਲੇਸ਼ਨ ਐਂਡ ਥੈਂਕ ਯੂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਗੱਲਾਂ ਅਨਲਿਮਿਟਿਡ ਦੇ ਵਿੱਚ। ਐਂਡ ਅੱਜ ਸਾਡੇ ਨਾਲ ਨੇ ਉਹ ਜਿਨ੍ਹਾਂ ਨੂੰ ਸ਼ਾਇਦ ਹਰ ਕੋਈ ਮਿਲਣਾ ਚਾਹੁੰਦਾ ਹੈ ਔਰ ਉਹਨਾਂ ਨਾਲ ਗੱਲਾਂ ਕਰਨਾ ਚਾਹੁੰਦਾ ਬਟ ਨਹੀਂ ਮਿਲ ਪਾਉਂਦੇ। ਸੋ ਸਾਡੀ ਕਿਸਮਤ ਚੰਗੀ ਸੀ, ਅੱਜ ਸਾਨੂੰ ਮਿਲ ਗਿਆ ਪ੍ਰਭਗਿਲ ਜੀ ਸਾਡੇ ਨਾਲ। ਸਤਿ ਸ਼੍ਰੀ ਅਕਾਲ। ਥੈਂਕ ਯੂ ਜੀ ਮਿਹਰਬਾਨੀ, ਇੰਨੀ ਭੂਮਿਕਾ ਬੰਨਣ ਲਈ, ਪਰ ਮੈਨੂੰ ਨਹੀਂ ਲੱਗਦਾ ਇੱਡੀ ਗੱਲ ਹੈ। ਤੁਹਾਡੀ ਕੋਈ ਇੰਟਰਵਿਊ ਅਸੀਂ ਕਿੰਨੇ ਲੰਬੇ ਟਾਈਮ ਤੋਂ ਨਹੀਂ ਦੇਖੀ ਹੈ। ਅੱਛਾ ਹਾਂ, ਇੰਟਰਵਿਊਜ਼ ਥੋੜੀਆਂ ਮੈਂ ਘੱਟ ਕਰਦਾ ਜੀ, ਗੀਤਾਂ ਰਾਹੀਂ ਤਾਂ ਅਸੀਂ ਤੁਹਾਨੂੰ ਦੇਖਦੇ ਰਹਿੰਦੇ ਹਾਂ, ਸੁਣਦੇ ਰਹਿੰਦੇ ਹਾਂ। ਸੋ ਮੈਂ ਪਹਿਲੇ ਤਾਂ ਇਹ ਜਾਣਨਾ ਚਾਹੁੰਦੀ ਹਾਂ ਕਿ ਇਹ ਬਹੁਤ ਲੰਬਾ ਟਾਈਮ ਲੈ ਲਿਆ ਕੋਵਿਡ ਨੇ, ਬਹੁਤ ਟਾਈਮ ਬਾਅਦ ਅਸੀਂ ਮੁੜ ਤੋਂ ਵਾਪਸ ਸਿਨੇਮਾ ਘਰਾਂ ਦੇ ਵਿੱਚ ਆਏ। ਸੋ ਹਾਊਜ਼ ਦਾ ਫੀਲ ਫਿਲਮ ਦੇਖ ਕੇ ਕਿਹੋ ਜਿਹਾ ਲੱਗ ਰਿਹਾ? ਬਹੁਤ ਅੱਛਾ ਲੱਗ ਰਿਹਾ ਜੀ, ਐਂਡ ਹਰਦੀਪ ਸਭ ਤੋਂ ਪਹਿਲਾਂ ਤਾਂ ਵਧਾਈ ਦਾ ਪਾਤਰ ਹੈ ਕਿ ਉਹਨੇ ਹਿੰਮਤ ਕੀਤੀ, ਹਿੰਮਤ ਜਿਤਾਈ, ਐਂਡ ਕਿਉਂਕਿ ਇਹ ਬਹੁਤ ਔਖਾ ਸਟੈਪ ਹੈ ਮੈਨੂੰ ਲੱਗਦਾ ਕਿ ਆਫਟਰ ਸੋ ਲੌਂਗ, ਮੈਂ ਮਤਲਬ ਸਿਨੇਮੇ ਲਈ ਤਾਂ ਸੋ ਲੌਂਗ ਹੀ ਹੋ ਗਿਆ ਨਾ, ਆਲਮੋਸਟ 2 ਸਾਲ ਹੋ ਗਏ, ਐਂਡ ਇਹ ਵੀ ਬੜੀ ਹਿੰਮਤ ਦੀ ਗੱਲ ਹੈ ਕਿ ਮਤਲਬ ਤੁਸੀਂ ਪਹਿਲ ਕਰਨੀ। ਸੋ ਹਰਦੀਪ ਬਹੁਤ ਬਹੁਤ ਐਂਡ ਸਾਰੀ ਟੀਮ ਵਧਾਈ ਦੀ ਪਾਤਰ ਹੈ, ਅਤੇ ਉੱਤੋਂ ਪ੍ਰੋਜੈਕਟ ਬਹੁਤ ਅੱਛਾ ਹੈ, ਬੜਾ ਮੋਟੀਵੇਸ਼ਨਲ ਹੈ, ਐਂਡ ਆਈ ਹੋਪ ਕਿ ਜਿੰਨੀਆਂ ਉਮੀਦਾਂ ਨੇ ਸਾਨੂੰ ਸਾਰਿਆਂ ਨੂੰ ਉਸ ਤੋਂ ਦੁੱਗਣਾ ਤਿੱਗਣਾ ਅੱਛਾ ਰਿਜ਼ਲਟ ਮਿਲੂ। ਓਕੇ, ਫਿਲਮ ਬਹੁਤ ਟਾਈਮ ਤੋਂ ਬਾਅਦ ਆਈ ਹੈ, ਹਰਦੀਪ ਜੀ ਬਹੁਤ ਵੱਖਰਾ ਕੋਨਸੈਪਟ ਲੈ ਕੇ ਆਏ ਹੈ ਔਰ ਬਹੁਤ ਹੀ ਸੋਹਣੀ ਫਿਲਮ ਹੈ, ਉਹਨਾਂ ਦੇ ਗੀਤਾਂ ਵਾਂਗੂ ਫਿਲਮ ਦੇ ਇਸ ਗੀਤ ਦੇ ਫਿਲਮ ਦੇ ਗੀਤ ਵੀ ਬੜੇ ਮੋਟੀਵੇਸ਼ਨਲ ਹੈ। ਡੋਂਟ ਯੂ ਥਿੰਕ ਸੋ ਕਿ ਥੋੜ੍ਹੀ ਜਿਹੀ ਇੰਡਸਟਰੀ ਨੂੰ ਹੋਰ ਇੱਥੇ ਹੋਣਾ ਚਾਹੀਦਾ ਸੀਗਾ ਜੋ ਅਸੀਂ ਨਹੀਂ ਦੇਖ ਪਾ ਰਹੇ? ਮੈਨੂੰ ਹਜੇ ਪਤਾ ਨਹੀਂ ਕੌਣ ਕੌਣ ਆਇਆ, ਪਰ ਮੈਨੂੰ ਇੱਦਾਂ ਲੱਗਦਾ 100% ਕਿ ਇੰਡਸਟਰੀ ਨੂੰ ਤਾਂ ਸਭ ਤੋਂ ਪਹਿਲਾਂ ਇਹੋ ਜਿਹੀ ਪਹਿਲਕਦਮੀ ਦੇ ਵਿੱਚ ਹੋਣਾ ਚਾਹੀਦਾ ਤਾਂ ਕਿ ਹੌਲੀ ਹੌਲੀ ਅਸੀਂ ਹੱਲਾਸ਼ੇਰੀ ਨਾਲ ਹੀ ਇਹ ਮਤਲਬ ਸਿਨੇਮੇ ਨੂੰ ਦੁਬਾਰਾ ਥੀਏਟਰਸ ਨੂੰ ਸਟਾਰਟ ਕਰ ਸਕਾਂਗੇ। ਐਂਡ ਬਿਲਕੁਲ ਤੁਹਾਡੀ 100% ਗੱਲ ਸਹੀ ਹੈ ਕਿ ਇੰਡਸਟਰੀ ਨੂੰ ਹੋਣਾ ਚਾਹੀਦਾ ਜੀ, ਜੇ ਜਿਹੜੇ ਅੱਜ ਨਹੀਂ ਆਏ ਉਹ ਅਗਲੀ ਫਿਲਮ ਜਿਹੜੀ ਵੀ ਹੁਣ ਨੈਕਸਟ ਲੱਗ ਰਹੀ ਹੈ ਉਹਦੇ 'ਤੇ ਜ਼ਰੂਰ ਪਹੁੰਚਿਓ, ਅਤੇ ਇਹੀ ਸਪੋਰਟ ਹੋ ਸਕਦੀ ਹੈ ਸਭ ਤੋਂ ਵੱਡੀ ਜਿਹਦੇ ਲਈ ਮੈਂ ਵੀ ਆਇਆ। ਰਾਈਟ, ਬਟ ਮੈਨੂੰ ਲੱਗਦਾ ਸਾਰੀ ਇੰਡਸਟਰੀ ਫੈਮਿਲੀ ਔਰ ਫਰੈਂਡ ਹੈ। ਮੈਂ ਤੁਹਾਡੇ ਗਾਣੇ ਦੇ ਜ਼ਿਕਰ ਕਰਨਾ ਚਾਹਾਂਗੀ, ਔਕਾਤ, ਤੁਸੀਂ ਬੱਬਲ ਐਂਡ ਜੱਸੀ, ਮੇਰਾ ਟੋਪ ਮੋਸਟ ਫੇਵਰੇਟ ਸੌਂਗ ਹੈ। ਗਾਣੇ ਦੇ ਵਿੱਚ ਤੁਹਾਡੀ ਕੈਮਿਸਟਰੀ ਦੇਖਣਾ ਪੈਂਦੀ ਹੈ, ਲੇਕਿਨ ਅਸੀਂ ਇਕੱਠਿਆਂ ਦੀ ਕੋਈ ਫਿਲਮ ਵੇਖਾਂਗੇ ਕਿਉਂਕਿ ਤੁਸੀਂ ਵੀ ਐਕਟਿੰਗ ਦੇ ਵਿੱਚ ਪੈਰ ਤਾਂ ਰੱਖ ਹੀ ਚੁੱਕੇ ਹੋ। ਜੀ ਹਾਂਜੀ, ਪਰ ਫਿਲਮ ਬਾਰੇ ਹਜੇ ਕੁਛ ਮੈਨੂੰ ਸ਼ਿਓਰ ਨਹੀਂ ਹੈਗਾ, ਬਿਕੋਜ਼ 1-2 ਜਗ੍ਹਾ 'ਤੇ ਗੱਲ ਚੱਲ ਰਹੀ ਹੈ ਤਿੰਨਾਂ ਦੀ ਫਿਲਮ ਨੂੰ ਲੈ ਕੇ, ਪਰ ਮੈਨੂੰ ਲੱਗਦਾ ਨਹੀਂ ਹਜੇ ਕੁਛ ਵੀ ਲੌਕ ਹੋਇਆ, ਅਤੇ ਜਦੋਂ ਕੁਛ ਹੋਊਗਾ ਤਾਂ ਜ਼ਰੂਰ ਆਪਾਂ ਨਾਲ ਦੀ ਨਾਲ ਹੀ ਕਰ ਦਾਂਗੇ ਅਨਾਊਂਸ। ਤੁਹਾਨੂੰ ਦੇਖਣਾ ਆਡੀਅੰਸ ਦੇ ਲਈ, ਤੁਹਾਡੇ ਫੈਨਸ ਦੇ ਲਈ ਬਹੁਤ ਐਕਸਾਈਟਿੰਗ ਹੋਏਗਾ, ਲੇਕਿਨ ਮੈਂ ਜ਼ਰੂਰ ਜਾਣਨਾ ਚਾਹਾਂਗੀ ਕਿ ਤੁਸੀਂ ਲਾਸਟ 3 ਕਦੇ ਸਿਨੇਮਾ ਘਰ ਦੇ ਵਿੱਚ ਕਿਸੇ ਫਿਲਮ ਨੂੰ ਇੰਜੋਏ ਕਰਕੇ ਗਏ? ਨਹੀਂ, ਹੁਣ ਤਾਂ ਪਹਿਲਾਂ ਤਾਂ 2 ਸਾਲ ਹੋ ਗਏ ਥੀਏਟਰ 'ਚ, 2 ਸਾਲ ਬਾਅਦ ਵੜ ਰਹੇ ਹਾਂ,
ਅਤੇ ਇਕੱਠੇ ਫਿਲਮ ਦੇਖਣ ਦਾ ਸਬੱਬ ਕਈ ਵਾਰ ਬਹੁਤ ਵਾਰ ਨਹੀਂ ਬਣਦਾ ਜੀ, ਜਿਵੇਂ ਹੁਣ ਰਾਈਟ ਨਾਓ ਮੈਂ ਅਤੇ ਜੱਸੀ ਇੱਥੇ ਹਾਂ, ਬੱਬਲ ਆਸਟ੍ਰੇਲੀਆ ਗਿਆ ਹੋਇਆ, ਜੱਸੀ ਕੈਨੇਡਾ ਹੁੰਦਾ, ਅਸੀਂ ਦੋਨੋਂ ਇੱਥੇ ਹੁੰਦੇ ਹਾਂ, ਸੋ ਤਿੰਨਾਂ ਨੂੰ ਫਿਲਮ ਦੇਖਿਆ ਨੂੰ ਤਾਂ ਬਹੁਤ ਦੇਰ ਹੋ ਗਈ ਜੀ। ਓਕੇ, ਸੋ ਇਹ ਫਿਲਮ ਤੁਸੀਂ ਵੇਖੀ, ਇਸ ਦੇ ਵਿੱਚ ਬਚਪਨ, ਇਸ ਦੇ ਵਿੱਚ ਸਾਈਕਲ, ਇਸ ਦੇ ਵਿੱਚ ਬਾਪ ਹੈ, ਸੋ ਕਿਸੇ ਵੀ ਇੱਕ ਸੀਨ ਨੂੰ ਦੇਖ ਕੇ ਲੱਗਿਆ ਕਿ ਹਾਂਜੀ ਇਹ ਮੇਰੇ ਬਚਪਨ ਦਾ ਇੱਕ ਹਿੱਸਾ ਸੀ, ਮੇਰੇ ਬਚਪਨ 'ਚ ਵੀ ਕੁਛ ਅਜਿਹਾ ਸੀ? ਦੇਖੋ ਹੁਣ ਤੱਕ ਜੋ ਵੀ ਆਪਾਂ ਦੇਖਿਆ, ਹਾਂ ਉਹਦੇ ਵਿੱਚ ਥੋੜ੍ਹਾ ਜਿਹਾ ਇੱਦਾਂ ਕਿ ਉਹਦੇ ਡੈਡ ਉਹਨਾਂ ਨੂੰ ਸਪੋਰਟ ਘੱਟ ਕਰ ਰਹੇ ਨੇ, ਮੇਰੇ ਡੈਡ ਨੇ ਮੈਨੂੰ ਸਪੋਰਟ ਬਹੁਤ ਜ਼ਿਆਦਾ ਕੀਤੀ ਹੈ, ਸੋ ਪਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮੋਟੀਵੇਸ਼ਨਲ ਨੇ, ਐਂਡ ਮੈਨੂੰ ਲੱਗਦਾ ਕਿ ਹਰੇਕ ਮਿਹਨਤ ਕਰਨ ਵਾਲੇ ਇਨਸਾਨ ਨਾਲ ਇਹ ਸਭ ਕੁਝ ਹੁੰਦਾ ਹੈ, ਐਂਡ ਆਈ ਹੋਪ ਕਿ ਸਾਰੇ ਇਸ ਫਿਲਮ ਨੂੰ ਦੇਖਣਗੇ ਐਂਡ ਜੋ ਫਿਲਮ ਦਾ ਮੈਸੇਜ ਹੈ ਉਹਨੂੰ ਸਹੀ ਤਰ੍ਹਾਂ ਨਾਲ ਲੈਣਗੇ। ਥੈਂਕ ਯੂ ਸੋ ਮਚ। ਥੈਂਕ ਯੂ ਜੀ, ਔਰ ਬਹੁਤ ਵਧੀਆ ਲੱਗਿਆ ਤੁਹਾਡਾ ਨਾਲ ਗੱਲਬਾਤ ਕਰਕੇ, ਸੋ ਉਮੀਦ ਕਰਦੇ ਹਾਂ ਤੁਹਾਡੀ ਫਿਲਮ ਵੀ ਬਹੁਤ ਜਲਦੀ ਸਿਨੇਮਾ ਘਰ ਦੇ ਵਿੱਚ ਦੇਖਾਂਗੇ। ਪਰਮਾਤਮਾ ਕਰੇ, ਤੁਸੀਂ ਸਾਰੇ ਦੁਆ ਕਰੋ। ਥੈਂਕ ਯੂ, ਗੁੱਡ ਲੱਕ।